ਵਾਹ ਜੀ ਵਾਹ ਵਾਹ ਵਾਹ, ਕਿਆ ਬਾਤ ਹੈ। ਕਿੰਨਾ ਸੋਹਣਾ ਮੌਸਮ ਹੈ, ਕਿਆ ਬਾਤ ਹੈ ਜੀ। ਕਹਿੰਦੇ ਹੁੰਦੇ ਆ ਹਰ ਰੋਜ਼ ਦੀਵਾਲੀ ਤੇ ਚੱਤੋ ਪੈਰ ਬਸੰਤ। ਕਿੰਨਾ ਸਵਾਦ ਵਾਲਾ ਮੌਸਮ ਹੈ। ਅੱਜ ਐਂ ਜੀ ਕਰਦਾ ਵੀ ਚਾੜ ਲਈਏ ਸਰੋਂ ਦਾ ਤੇਲ ਕੜਾਈ ਦੇ ਵਿੱਚ ਤੇ ਲਿਆਈਏ ਮੱਛੀ ਤੇ ਬਣਾਈਏ ਪਕੌੜੇ। ਓਏ ਹੋਏ ਹੋਏ, ਮੈਂ ਕਹਿੰਦਾ ਨਜ਼ਾਰਾ ਹੀ ਨਜ਼ਾਰਾ ਹੈਗਾ। ਇੱਕ ਚੱਲੂਗਾ ਪੈਗ ਨਾਲ ਮੱਛੀ ਦੇ ਪਕੌੜੇ ਕੱਟ ਕੇ ਮੂਲੀਆਂ, ਬੱਲੇ ਬੱਲੇ। ਵੀ ਜਿਹੜਾ ਇਸ ਵੈਦਰ ਦੇ ਵਿੱਚ ਮੱਛੀ ਦੇ ਪਕੌੜੇ ਖਾਣ ਦਾ ਇੱਛੁਕ ਹੈ, ਕਮੈਂਟ ਕਰਕੇ ਜ਼ਰੂਰ ਦੱਸੇ ਵੀ ਜਿਹਨੂੰ ਇਦਾਂ ਦਾ ਮੌਸਮ ਵਧੀਆ ਲੱਗਦਾ ਹੈ ਤੇ ਯਾਰ ਦੋਸਤ ਬੈਠੇ ਹੋਣ ਤੇ ਚੱਲਦੀ ਹੋਵੇ ਮੱਛੀ। ਮੈਂ ਕਹਿੰਦਾ ਨਜ਼ਾਰਾ। ਓਏ ਹੋਏ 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 ਹੋਏ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਆ ਜਾਓ ਭਾਜੀ, ਮੈਂ ਤਾਂ ਚੱਲਿਆ ਦਾਰੂ ਦੀ ਬੋਤਲ ਲੈਣ ਤੇ ਨਾਲ ਲੈਣ ਚੱਲਿਆ ਮੱਛੀ। ਤੇ ਜੇ ਤੁਹਾਡਾ ਜੀ ਕਰਦਾ ਤੇ ਆਓ ਸਾਡੇ ਨਾਲ, ਕਰੋ ਆਨੰਦ ਤੇ ਲਓ ਨਜ਼ਾਰੇ। ਓਏ ਮੈਂ ਬਣਾਉਣਾ ਬਾਸਾ, ਮੱਛੀ ਬਾਸਾ। ਈਜ਼ੀ ਬਣਦੀ।